नवा सवेरा नवी किरण एक ओंकार करो सिमरन। बुझे दिलांच ज्ञान दिया लख जगा के शांत कर लो अपना मन। नवी किरण दे दर्शकां नूं सत श्री अकाल, नमस्ते, सलाम, गुड मॉर्निंग, ओम शांति। दर्शको, अज साडे दरम्यान राम प्रकाश जी मौजूद हन। ये वो शख्सियत हन जिहड़े WTC दे अटैक दे विच, जिस अटैक ने पूरी दुनिया नूं हिला के रख दिता सी, उहदे विच्चों ये मौजूद सन। ते इन्हां ने बहुत सारे बंदियां दी मदद करके उन्हां नूं बचाया अते सेफली उस बिल्डिंग तो बाहर लेके आए। राम प्रकाश जी, ओम शांति, गुड मॉर्निंग। ओम शांति, गुड मॉर्निंग, सत श्री अकाल। सत श्री अकाल राम प्रकाश जी। तुसी सिविल इंजीनियरिंग कीती है ते उसके बाद तुसी अमरीका चले गए ते उत्थे तुसी डायरेक्टर रहे हो इंजीनियरिंग डिपार्टमेंट दे विच। जी। ते तुसी स्पिरिचुअलिटी तुहाडी लाइफ दे विच कदों आई? एक्चुअली मैं गुरु नानक इंजीनियरिंग कॉलेज तो इंजीनियरिंग की, मैं मोगा दा, हाँ, मोगे रहिंदा सी, और मोगे च ब्रह्मा कुमारी भैन आई सी, उत्थे उन्होंने कोई एग्जीबिशन लाई सी, तो मैं तो इंटरस्टड नहीं सीगा बिल्कुल, मेरे को बुरी आदतां भी सीगियां, मैं तो कभी सोच ही नहीं सकता सीगा कि मैं कभी स्पिरिचुअल बनूंगा। लेकिन किसी तरह वो जो भैन सीगियां वो साढ़े घर चा के रही, इस कारण उन्होंने मदद करते करते मैंने उन्होंने लाइफ देखा, मैनू लाइफ उन्होंने बहुत अच्छा लगे। केड़ी चीज चंगी लगी तो उन्होंने? मैं लगे जी वो चंगे करन दी सीगी, बिल्कुल सिंपल खांदे सीगे, सारे सारा दिन लोगों ना गल करदे सी, लेकिन बड़ा चेहरा उनका खुश नुमा लगता सी, तो मैं लगता सी कुछ ना कुछ तो उन्होंने मिलता है जिससे खुशी मिलती है, तो उस कारण मैं अट्रैक्ट होया। फिर मैंने भी उन्होंने लेना शुरू कर दिया लेसन्स, और उन्हें 7 दिन का कोर्स होता है कहते करो, पर मैंने वो लेसन बड़े ध्यान नाल सुनिया, क्योंकि मैं उस समय कॉलेज खत्म ही किया सीगा, तो मैं एग्जाम दा जो रिजल्ट देखने वास्ते मैं इसलिए छुट्टियां सीगियां, तो मेरे को पूरा टाइम सीगा, तो मैंने अच्छी तरह से देखा, मेरे को अंडरस्टैंडिंग इदा लगी कि जो स्पिरिचुअलिटी है ना ये डायनामिक है, ये ना कोई डिफेंड करने वाली एनर्जी नहीं है, बट स्पिरिचुअल एनर्जी डायनामिक, माना कहते हैं ना प्यार नाल तुसी पहाड़ भी हिला सकते हो, तो मैनू उदा लगता सीगा जिंदा बाहर दी एनर्जी होंदी है, पैसा भी एनर्जी है, शरीर दी एनर्जी है, टाइम दी एनर्जी है, इदा ही स्पिरिचुअल एनर्जी है, तो वो मैंने अपने च नोट करनी शुरू कर दी थी, मेरी सारी बुरी आदतें छूट गई। अच्छा। तो इस कारण तो फिर मैं कंटिन्यू किया है, तो और आज देखो मेरे को 40 साल हो गए उस चीज में। ते तुसी ज्ञान लैण तो बाद जद अमरीका चले गए ते उत्थे तुहानू इहदे च कंटिन्यू रखण नू, इहनू इहदे विच लगातार बने रहण दी कोई दिक्कत पेश आई तुहानू? असल च मेरी जो स्पिरिचुअल लाइफ है अमेरिका जाके और ही चंगी हो गई, लोग समझते सीगे मैं 5-6 महीनों च 2-4 महीनों च ये सब छड़ दूंगा, राइट। नहीं होंदा जैसे कोई क्रेज होंदा किसी नू, किसी च स्पिरिचुअलिटी दा भी क्रेज चढ़िया है, तो उत्थे जाके तां जब मैं अमेरिकन लाइफ च चला जाऊंगा तो सब कुछ छुट जाएगा, लेकिन मैंने देखा उत्थे तां लोगों नू और भी ज्यादा जरूरत है शांति दी, प्यार दी, उत्थे धन हैगा, लेकिन मेरे को लगता है लोग ना बड़े लोनली जे है, जैसे मैं देखता कई बार उदासी मेरे को लगती सी, तो मेरे को लगता सी उत्थे मैं लोगों नू प्यार और खुशी देने वास्ते आया है, तो मेरे को कदे नहीं फील होया कि मैं अपने आप नू चेंज करा, मेरे को हुंदा सी मेरे को प्यार से ना उन्हां नू चेंज करना हैगा, तो इस कारण से मेरी स्पिरिचुअलिटी उत्थे जाके तो वध गई, बढ़ गई, और मेरे को भारत का जो है ना जो प्यार मेरा वध गया अमेरिका जाने तो बाद। ਕਿੰਨੇ ਅਰਸੇ ਤੋਂ ਤੁਸੀਂ ਅਮਰੀਕਾ ਹੈਗੇ ਹੋ? ਮੈਨੂੰ ਉੱਥੇ 37 ਇਅਰਸ ਹੋ ਚੁੱਕੇ ਹੈ। ਤੇ ਇਹ ਸਪਿਰਚੁਅਲ ਲਾਈਫਸਟਾਈਲ ਤੁਹਾਡਾ ਲਗਾਤਾਰ ਜਾਰੀ ਹੈ? ਹਾਂਜੀ, ਪੂਰਾ ਜੈਸੇ ਮੈਂ 40 ਸਾਲ ਮੈਂ ਕੋਈ ਇੰਜੀਨੀਅਰਿੰਗ ਕੀਤੀ ਹੋਈ ਹੈ, 40 ਸਾਲ ਹੀ ਮੈਨੂੰ ਸਪਿਰਚੁਅਲਿਟੀ ਵਿੱਚ ਹੋਏ ਹੈ, ਔਰ ਮੈਨੂੰ ਤਰ੍ਹਾਂ ਤਰ੍ਹਾਂ ਦੇ ਨਾਲ ਬਹੁਤ ਚੰਗੇ ਐਕਸਪੀਰੀਅੰਸ ਹੋਏ, ਖਾਸ ਕਰ ਮੈਨੇ ਇੱਕ ਚੀਜ਼ ਨੋਟ ਕੀਤੀ,
ਛੋਟੇ ਛੋਟੇ ਕੰਮ ਕਰਨਾ, ਛੋਟੇ ਛੋਟੇ ਚੰਗੇ ਕੰਮ ਕਰਨ ਦਾ ਨਾ ਇੱਕ ਜੈਸੇ ਜਾਦੂ ਤਰ੍ਹਾਂ ਕੰਮ ਕਰਦਾ ਉਹ। ਮੈਂ ਨਾ ਲੋਕਾਂ ਦੀ ਮਦਦ ਕਰਦਾ ਰਹਿੰਦਾ ਸੀਗਾ ਸੈਂਟਰ 'ਚ ਵੀ, ਅਮਰ ਬ੍ਰਹਮਾ ਕੁਮਾਰੀ ਸੈਂਟਰ ਉੱਥੇ ਇੱਕ ਸਾਲ 6 ਮਹੀਨੇ ਜਾਂ ਸਾਲ ਬਾਅਦ ਖੁੱਲਿਆ ਸੀਗਾ, ਤਾਂ ਮੈਂ ਉੱਥੇ 78 'ਚ ਗਿਆ, ਲੇਟ 78, ਫਿਰ ਬਾਅਦ 'ਚ 79 ਤੋਂ ਮੈਂ ਉੱਥੇ ਨਿਊਯਾਰਕ, ਪਹਿਲੇ ਮੈਂ ਵਾਸ਼ਿੰਗਟਨ ਗਿਆ ਸੀ, ਮੈਂ ਆਪਣੇ ਭਰਾ ਦੇ ਨਾਲ ਸੀਗਾ, ਫਿਰ ਮੈਨੂੰ ਨਿਊਯਾਰਕ ਜੋਬ ਲੱਗ ਗਈ, ਤਾਂ ਫਿਰ ਮੈਂ ਨਿਊਯਾਰਕ ਚਲਾ ਗਿਆ। ਉਸ ਕੇ ਬਾਅਦ ਮੈਂ ਨਿਊਯਾਰਕ ਹੀ ਹੈ, ਮੈਂ ਕਈ ਚੱਕਰ ਲਗਾਉਂਦਾ ਰਹਿੰਦਾ ਉੱਥੇ, ਪਰ ਮੈਨੇ ਨਾ ਕਈ ਤਰ੍ਹਾਂ ਦੇ ਨਾ ਅਨੁਭਵ ਕੀਤੇ ਹੈ ਸਪਿਰਿਚੁਅਲਿਟੀ ਦੇ, ਤੋ ਮੈਨੂੰ ਲੱਗਦਾ ਸੀ ਸਪਿਰਿਚੁਅਲਿਟੀ ਤਾਂ ਬਹੁਤ ਹੀ ਫਾਇਦੇ ਵਾਲੀ ਹੈ ਹਮਾਰੇ ਪ੍ਰੋਫੈਸ਼ਨਲ ਲਾਈਫ ਦੇ ਵਿੱਚ, ਪਰਸਨਲ ਲਾਈਫ ਦੇ ਵਿੱਚ, ਫੈਮਿਲੀ ਲਾਈਫ ਦੇ ਵਿੱਚ, ਹਰ ਜਗ੍ਹਾ ਬਹੁਤ ਬਹੁਤ ਕੰਮ ਆ ਸਕਦੀ ਹੈ। ਅੱਜ ਲਾਈਫ ਨਾ ਖੁਸ਼ਨਾਮੇ ਬਣਾਉਣ ਵਾਸਤੇ ਨਾ ਬੜਾ ਜ਼ਰੂਰੀ ਹੈ, ਤਾਂ ਮੈਂ ਤਾਂ ਆਪਣੀ ਪ੍ਰੋਫੈਸ਼ਨਲ ਲਾਈਫ 'ਚ ਵੀ ਦੇਖਿਆ ਜੋ ਲੋਕ ਕੰਮ 8 ਘੰਟੇ 'ਚ ਕਰਦੇ ਸੀ, ਮੈਂ 4-5 ਘੰਟੇ 'ਚ ਕਰ ਲੈਂਦਾ ਸੀ। ਇਸ ਕਾਰਨ ਮੈਂ ਲੋਕਾਂ ਦੀ ਮਦਦ ਵੀ ਕਰਦਾ ਰਹਿੰਦਾ ਸੀਗਾ, ਉਸਦੀ ਮੈਨੂੰ ਖੁਸ਼ੀ ਵੀ ਬਹੁਤ ਮਿਲਦੀ ਸੀਗੀ। ਤੁਸੀਂ ਜਿਹੜਾ ਇਹ ਕਹਿੰਦੇ ਹੋ ਵੀ ਜੋ ਕੰਮ ਲੋਕ 8 ਘੰਟੇ 'ਚ ਕਰਦੇ ਸੀ ਮੈਂ ਉਹਨੂੰ 4 ਘੰਟੇ 'ਚ ਵੀ ਕਰ ਲੈਂਦਾ ਸੀ, ਤੁਸੀਂ ਇਹਦਾ ਕ੍ਰੈਡਿਟ ਤੁਹਾਡੀ ਸਪਿਰਿਚੁਅਲ ਲਾਈਫ ਨੂੰ ਦਿੰਦੇ? ਮੈਨੂੰ ਤਾਂ ਲੱਗਦਾ ਹੈਗਾ ਸਪਿਰਿਚੁਅਲ ਲਾਈਫ, ਕਿਉਂਕਿ ਜਦੋਂ ਤੁਸੀਂ ਸਪਿਰਿਚੁਅਲ ਲਾਈਫ ਦੇ ਹੁੰਦੇ ਆ ਤੁਹਾਡੀ ਨਾ ਵੇਸਟੇਜ ਖਤਮ ਹੋ ਜਾਂਦੀ ਹੈ। ਮੈਨੇ ਨੋਟ ਕੀਤਾ ਲੋਕਾਂ ਤੋਂ, ਪਹਿਲੇ ਮੈਂ ਡਰਦਾ ਸੀਗਾ ਕਿ ਮੈਂ ਸ਼ਾਇਦ ਜ਼ਿਆਦਾ ਕੰਮ ਨਹੀਂ ਕਰਦਾ ਹੈਗਾ, ਪਰ ਜੋ ਮੇਰੇ ਕੁਲੀਗ ਹੁੰਦੇ ਸੀਗੇ ਜਦ ਮੈਂ ਦੇਖਦਾ ਉਹ ਕੋਈ ਪ੍ਰੋਡਕਟ ਤਿਆਰ ਕਰਦੇ ਸੀਗੇ, ਮਤਲਬ ਕੋਈ ਪ੍ਰੋਜੈਕਟ ਹੁੰਦਾ ਸੀਗਾ ਉਹਨਾਂ ਦਾ, ਮੈਂ ਦੇਖਦਾ ਸੀ ਜਦ ਲੋਕ ਮੇਰਾ ਦੇਖਦੇ ਸੀਗੇ ਜੈਸੇ ਡਰਾਫਟ ਬਣਾ ਕੇ ਦਿੰਦੇ ਹੈ, ਤਾਂ ਉਹਨਾਂ ਨੂੰ ਮੇਰਾ ਪਸੰਦ ਜ਼ਿਆਦਾ ਆਉਂਦਾ ਸੀਗਾ। ਇੱਕ ਚੀਜ਼ ਮੈਂ ਕਿਆ ਕਰਦਾ ਸੀਗਾ, ਮੈਂ ਵੀ ਖੁਦ ਵੀ ਸਧਾਰਨ ਬੰਦਾ ਮੈਂ ਆਪਣੇ ਆਪ ਸਮਝਦਾ ਸੀ, ਮੇਰੀ ਨਾ ਜੋ ਮੇਰੀ ਬੈਕਗਰਾਉਂਡ ਵੀ ਹੰਬਲ ਬੈਕਗਰਾਉਂਡ ਹੈ, ਆਈ ਹੈਡ ਸੀਨ ਪਾਵਰਟੀ, ਬਹੁਤ ਪਾਵਰਟੀ ਵੀ ਦੇਖੀ ਹੈ ਔਰ ਚੰਗਾ ਪੈਸਾ ਵੀ ਦੇਖਿਆ ਹੈਗਾ, ਤਾਂ ਮੈਂ ਨੋਟ ਕਰਦਾ ਸੀਗਾ ਕਿ ਛੋਟੇ ਜੋ ਕੰਮ ਕਰਨ ਵਾਲੇ ਲੋਕ ਹੈ ਨਾ, ਜਦ ਉਹਨਾਂ ਨੂੰ ਚੀਜ਼ ਕਲੀਅਰ ਹੁੰਦੀ ਹੈ ਨਾ, ਤਬ ਉਹ ਪ੍ਰੋਜੈਕਟ ਸਕਸੈਸਫੁਲ ਹੁੰਦਾ ਹੈ। ਲੋਕ ਕਈ ਵਾਰ ਬੜਿਆਂ ਬੜਿਆਂ ਨੂੰ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ ਹੈ, ਮੈਨੂੰ ਹੁੰਦਾ ਕਿ ਪ੍ਰੈਕਟੀਕਲ ਲੈਵਲ 'ਤੇ ਜੋ ਕੰਮ ਕਰਨ ਵਾਲੇ ਨਾ ਉਹਨਾਂ ਨੂੰ ਸਮਝ ਆਉਣੀ ਚਾਹੀਏ। ਇਸ ਕਾਰਨ ਤੋਂ ਨਾ ਮੈਂ ਛੋਟਿਆਂ ਨਾਲ ਨਾ ਜ਼ਿਆਦਾ ਡੀਲ ਕਰਦਾ ਸੀਗਾ, ਮੈਂ ਵੱਡੇ ਵੱਡੇ ਲੋਕਾਂ ਨਾਲ ਡੀਲ ਕਰਨ ਦੀ ਬਜਾਏ, ਪ੍ਰੋਜੈਕਟ ਵੱਡੇ ਹੁੰਦੇ ਸੀਗੇ ਲੇਕਿਨ ਡੀਲ ਮੈਂ ਛੋਟਿਆਂ ਨਾਲ ਕਰਦਾ ਸੀ ਜਿਹਨਾਂ ਨੂੰ ਕਰਨਾ ਹੈ। ਇਸ ਕਾਰਨ ਤੋਂ ਨਾ ਲੋਕ ਪਸੰਦ ਕਰਦੇ ਸੀਗੇ ਕਿ ਉਹਨਾਂ ਨੂੰ ਮੈਂ ਸਮਝਾ ਕੇ ਨਾ ਕੰਫਰਟੇਬਲ ਬਣਾਉਂਦਾ ਸੀਗਾ। ਇਸ ਕਾਰਨ ਮੇਰਾ ਨਾ ਟਾਈਮ ਜ਼ਿਆਦਾ ਲੱਗਣ ਦੀ ਬਜਾਏ ਨਾ ਘੱਟ ਲੱਗਦਾ ਸੀਗਾ, ਕਿਉਂਕਿ ਲੋਕ ਖੁਸ਼ ਹੁੰਦੇ ਸੀਗੇ ਮੇਰਾ ਪ੍ਰੋਡਕਟ ਦੇਖ ਕੇ। WTC ਦੇ ਵੇਲੇ ਤੁਸੀਂ ਕਿੱਥੇ ਸੀਗੇ? WTC ਜੇ 2000 ਤੁਹਾਨੂੰ ਹੈ ਨਾ ਜੀ, ਸੈਪਟੈਂਬਰ 11, 2001 ਚ ਹੋਇਆ ਸੀਗਾ, ਉਸ ਸਮੇਂ ਮੈਂ 64th ਫਲੋਰ ਤੇ ਸੀਗਾ, ਮੈਂ ਪ੍ਰੋਜੈਕਟ ਮੈਨੇਜਰ ਸੀਗਾ ਉੱਥੇ। ਔਰ ਤੁਹਾਡੇ ਨਾਲ ਕਿੰਨੇ ਬੰਦੇ ਕੰਮ ਕਰਦੇ ਸੀ ਉੱਥੇ? ਤੁਹਾਡੇ ਸਾਡੇ ਡਿਪਾਰਟਮੈਂਟ 'ਚ 25 ਦੇ ਪੋਰਟ ਅਥਾਰਟੀ ਦੇ 25 ਦੇ ਕਰੀਬ ਲੋਕ ਕੰਮ ਕਰਦੇ ਸੀਗੇ। ਔਰ ਮੈਂ ਉਸ ਦਿਨ ਵੰਡਰਫੁਲ ਚੀਜ਼ ਹੋਈ, ਮੈਂ ਜਲਦੀ ਆ ਗਿਆ ਸੀ ਔਰ ਮੈਂ ਕੋਈ ਮੀਟਿੰਗ 'ਚ ਜਾਣਾ ਸੀ ਮੇਰੇ ਕੋਲ ਜਾਰਜ ਵਾਸ਼ਿੰਗਟਨ ਬ੍ਰਿਜ 'ਤੇ, ਲੇਕਿਨ ਦਰਵਾਜ਼ੇ 'ਤੇ ਜਾ ਕੇ ਹੀ ਮੈਨੂੰ ਲੱਗਿਆ ਕਿ ਕੋਈ ਮੇਰੇ ਕੋਲ ਨਾ ਈਮੇਲ ਕਰਨੀ ਹੈ, ਕਿਸੇ ਨੂੰ ਇਨਵਾਈਟ ਕਰਨਾ ਹੈ ਮੀਟਿੰਗ ਦੇ ਵਿੱਚ, ਤਾਂ ਮੈਂ ਉੱਥੇ ਬੈਠ ਗਿਆ, ਤਾਂ ਮੈਂ ਫਿਰ ਈਮੇਲ ਕਰ ਰਿਹਾ ਸੀਗਾ, ਤਾਂ ਇੰਨੇ 'ਚ ਨਾ ਇਹ ਹੋਇਆ ਧਮਾਕਾ ਹੋਇਆ, ਪਲੇਨ ਆ ਕੇ ਟਕਰਾਇਆ। ਜਿਹੜਾ ਪਲੇਨ ਕਿਹੜੀ ਫਲੋਰ ਤੇ ਟਕਰਾਇਆ ਸੀ ਜੀ? ਮੈਂ ਜੀ ਅਪਰ 80 ਚ ਲੇਕਿਨ ਬਿਲਡਿੰਗ 6-7 ਫੁੱਟ ਇੱਧਰ ਹਿੱਟੀ ਹਿੱਲੀ, ਫਿਰ ਇੱਧਰ ਗਈ, ਫਿਰ ਇੱਧਰ ਗਈ, 2-3 ਵਾਰ ਇੱਧਰ ਉੱਧਰ ਜਾਣ ਤੋਂ ਬਾਅਦ ਨਾ ਖੜੀ ਹੋ ਗਈ, ਫਿਰ ਲੱਗਿਆ ਕਿ ਇਹ ਅਰਥਕਵੇਕ ਨਹੀਂ ਹੈਗਾ, ਕਿਉਂਕਿ ਅਰਥਕਵੇਕ ਕਾਫੀ ਦੇਰ ਤੱਕ ਨਾ ਹਿਲਦੀ ਰਹਿੰਦੀ ਨਾ ਬਿਲਡਿੰਗ, ਸੋਚਿਆ ਕਿ ਛੋਟਾ ਮੋਟਾ ਕੋਈ ਪਲੇਨ ਟਕਰਾਇਆ ਹੋਗਾ, ਲੇਕਿਨ ਬਿਲਡਿੰਗ ਛੋਟੇ ਮੋਟੇ ਪਲੇਨ ਤੋਂ ਕੋਈ ਪ੍ਰੋਬਲਮ ਨਹੀਂ ਸੀਗਾ, ਬਹੁਤ ਮਜ਼ਬੂਤ ਸੀਗੀ, ਤਾਂ ਇਸ ਲਈ ਹਮ ਤਾਂ ਇਹ ਤਾਂ ਕਦੇ ਸੁਪਨ 'ਚ ਨਹੀਂ ਸੋਚਿਆ ਸੀ ਕਿ ਕੁਛ ਇਸ ਤਰ੍ਹਾਂ ਬਿਲਡਿੰਗ ਗਿਰ ਜਾਏਗੀ, ਲੇਕਿਨ ਸਾਨੂੰ ਅਸੀਂ ਨੀਚੇ ਜਾਣਾ। ਉੱਥੇ 2 ਟਾਵਰ ਸੀਗੇ ਤੇ ਪਲੇਨ ਨੇ ਪਹਿਲਾਂ ਤੁਹਾਡਾ ਟਾਵਰ ਹਿੱਟ ਕੀਤਾ, ਸਾਡੇ ਵਾਲਾ ਟਾਵਰ। ਅੱਛਾ। ਔਰ ਉਸ ਉਹ 1.5 ਘੰਟੇ ਤੋਂ ਜ਼ਿਆਦਾ ਅਸੀਂ ਨੀਚਿਆਂ 'ਚ ਲਗਾਇਆ, ਦੂਜਾ ਟਾਵਰ ਤੇ ਪਲੇਨ ਬਾਅਦ 'ਚ ਟਕਰਾਇਆ ਲੇਕਿਨ ਗਿਰ ਗਿਆ ਪਹਿਲੇ। ਤੁਸੀਂ ਜਿਵੇਂ ਦੱਸਿਆ ਵੀ ਜਦ ਬਿਲਡਿੰਗ ਹਿੱਲੀ ਤੇ ਤੁਹਾਡਾ ਹੱਥ ਜ਼ਮੀਨ ਦੇ ਨਾਲ ਲੱਗਾ, ਉਦੋਂ ਤੁਹਾਡੇ ਮਨ 'ਚ ਕੋਈ ਡਰ ਆਇਆ ਕਿਸੇ ਕਿਸਮ? ਨਹੀਂ, ਮੇਰੇ ਕੋਲ ਪਤਾ ਨਹੀਂ ਕਿਉਂ ਹੈ, ਕਿਉਂਕਿ ਲੋਕ ਸਮਝਦੇ ਸੀ ਮੈਂ ਮੈਡੀਟੇਸ਼ਨ ਕਰਦਾ,
ਇਸ ਕਾਰਨ ਤੋਂ ਕਈ ਵਾਰ ਉਹਨੂੰ ਕੋਈ ਆਪਣੀ ਪਰਸਨਲ ਪ੍ਰੋਬਲਮ ਵੀ ਹੁੰਦੀ ਸੀ ਨਾ, ਤਾਂ ਲੋਕ ਮੇਰੇ ਕਾ ਕੇ ਨਾ ਗੱਲਾਂ ਕਰਦੇ ਸੀਗੇ, ਤਾਂ ਉਹ ਮੇਰੇ ਕੋਲ ਹਮੇਸ਼ਾ ਹੁੰਦਾ ਸੀਗਾ ਜੇ ਅਸੀਂ ਲੀਡਰਸ਼ਿਪ ਦੀ ਕੁਆਲਿਟੀ ਹੈ ਨਾ, ਲੋਕ ਮੇਰੇ ਕੋਲ ਸਮਝਦੇ ਸੀਗੇ ਕਿ ਥੋੜ੍ਹਾ ਲੀਡਰ ਕੁਆਲਿਟੀ ਹੈ, ਤਾਂ ਉਹ ਲੋਕ ਮੇਰੇ ਕੋਲ ਆਉਂਦੇ ਸੀਗੇ ਕਿ ਕਿਆ ਕਰੀਏ ਕਿਆ ਕਰੀਏ, ਮੈਂ ਕਿਹਾ ਕੋਈ ਨਹੀਂ ਚਲੋ ਚੱਲਦੇ ਹਾਂ ਨੀਚੇ, ਤਾਂ ਸਭ ਅਸੀਂ ਨੀਚੇ ਆਉਣਾ ਸ਼ੁਰੂ ਕਰ ਦਿੱਤਾ। ਤੁਹਾਡੇ ਨਾਲ ਕਿੰਨੇ ਬੰਦੇ ਸੀ? ਸੁਣਿਆ ਤੁਸੀਂ ਬਹੁਤ ਸਾਰੇ ਲੋਕਾਂ ਦੀ ਜਾਨ ਬਚਾਈ। ਏਦਾਂ ਜੀ, ਕੋਈ ਜਾਨ ਤੱਕ ਬਚਾਉਣ ਦੀ ਕੋਈ ਗੱਲ ਨਹੀਂ ਹੁੰਦੀ ਹੈ, ਸਾਰੇ ਸਟੇਅਰ। ਇੱਕ ਚੀਜ਼ ਮੈਂ ਬਤਾਉਣਾ ਚਾਹੁੰਦਾ ਹਾਂ ਆਪਣੇ ਜੋ ਦਰਸ਼ਕਾਂ ਨੂੰ ਵੀ, ਕਿ ਐਮਰਜੈਂਸੀ ਦੇ ਵੇਲੇ ਕਦੀ ਕੋਈ ਲਿਫਟ ਨਹੀਂ ਯੂਜ਼ ਕਰਦੇ, ਕਿਉਂਕਿ ਕਿਉਂਕਿ ਕਿਆ ਹੁੰਦਾ ਹੈ, ਲਿਫਟ ਅਗਰ ਇਲੈਕਟ੍ਰਿਕ ਫੇਲੀਅਰ ਹੋ ਜਾਏ ਤਾਂ ਤੁਸੀਂ ਸਟੱਕ ਹੋ ਸਕਦੇ ਹੋ, ਦੋ ਫਲੋਰ ਦੇ ਵਿੱਚ ਵੀ ਫਸ ਸਕਦੇ ਹੋ, ਲਿਫਟ ਨਾ ਖੁੱਲੇ। ਔਰ ਦੂਜਾ ਹੁੰਦਾ ਹੈ, ਲਿਫਟ ਜੋ ਹੁੰਦਾ ਨਾ ਸਾਰਾ ਉਹ ਥੱਲੇ ਉੱਪਰ ਦਾ ਪੂਰੇ ਕੂਏ ਦੀ ਤਰ੍ਹਾਂ ਹੁੰਦਾ ਹੈ, ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ। ਧੂੰਆਂ ਧੂੰਆਂ ਜ਼ਿਆਦਾ ਲੋਕ ਨਾ ਧੂੰਏ ਨਾਲ ਮਰਦੇ ਹੈਗੇ ਆ, ਅੱਗ ਨਾਲੋਂ ਵੀ। ਤਾਂ ਇਸ ਕਾਰਨ 'ਤੇ ਕਸੀ ਇੱਕਦਮ ਰਿਸਕ ਹੁੰਦਾ ਹੈ, ਅਤੇ ਲਿਫਟ ਕਦੇ ਵੀ ਯੂਜ਼ ਨਹੀਂ ਕਰੋ, ਕਿਉਂਕਿ ਜੋ ਸਟੇਅਰ ਬਣੀ ਹੁੰਦੀ ਨਾ, ਸੀੜੀਆਂ ਬਣੀ ਹੁੰਦੀਆਂ, ਉਹ ਫਾਇਰ ਪਰੂਫ ਹੁੰਦੀ ਹੈ। ਤਾਂ ਇਸ ਕਾਰਨ ਸੇ ਸਾਨੂੰ ਇੰਸਟਰਕਸ਼ਨ ਵੀ ਸੀਗੇ ਕਿ ਸਟੇਅਰ 'ਤੇ ਜਾਣਾ ਹੈ। ਤਾਂ ਜਿਸੀ ਅੱਗੇ ਜੇ ਸਟੇਅਰ 'ਤੇ ਜਾ ਰਹੇ ਸੀ ਨਾ, ਤਾਂ ਦੂਜਾ ਪਲੇਨ ਵੀ ਟਕਰਾਇਆ, ਉਦੋਂ ਵੀ ਲੋਕਾਂ ਨੇ ਕਿਹਾ ਸੈਕਿੰਡ ਪਲੇਨ ਸੈਕਿੰਡ ਪਲੇਨ। ਮੈਂ ਮੈਨੂੰ ਹਲੇ ਵੀ ਯਾਦ ਹੈ, ਮੈਂ ਲੋਕਾਂ ਨੂੰ ਕਿਹਾ ਸ਼ਟ ਅਪ, ਤਾਂ ਕਿ ਨਾ ਪੈਨਿਕ ਨਾ ਫੈਲੇ। ਮਨਾ ਮੈਨੂੰ ਡਰਨ ਵਾਲੀ ਗੱਲ ਹੀ ਨਹੀਂ ਸੀਗੀ, ਮੈਨੂੰ ਤਾਂ ਸੀਗਾ ਮੈਂ ਲੋਕਾਂ ਦੀ ਮਦਦ ਕਿਵੇਂ ਕਰਾਂ। ਮੈਨੂੰ ਲੱਗਦਾ ਸੀ ਮੈਂ ਮੈਡੀਟੇਸ਼ਨ ਕਰਦਾ ਹੈ, ਅਗਰ ਮੈਂ ਵੀ ਲੋਕਾਂ ਦੀ ਤਰ੍ਹਾਂ ਹੋ ਗਿਆ ਤਾਂ ਮੇਰੇ ਤੋਂ ਫਰਕ ਕਿਆ ਹੈ। ਇਹ ਚੀਜ਼ ਆਈ ਮੇਰੇ ਦਿਮਾਗ 'ਚ। ਨਹੀਂ, ਪਰ ਆਮ ਤੌਰ 'ਤੇ ਅਸੀਂ ਜਦ ਹਵਾਈ ਯਾਤਰਾ ਕਰਦੇ ਹਾਂ, ਉਹਦੇ ਵਿੱਚ ਲੋਕ ਇਹੀ ਦੱਸਦੇ ਨੇ ਵੀ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ, ਪਹਿਲਾਂ ਆਪਣੇ ਆਪ ਨੂੰ ਬਚਾਓ। ਪਰ ਤੁਸੀਂ ਜਿਹੜਾ ਪਹਿਲਾਂ ਦੂਜਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਮੈਨੂੰ ਇਹ ਨੇਚਰ ਬਣੀ ਹੁੰਦੀ ਸੀਗੀ, ਕੁਛ ਕੋਈ ਪਤਾ ਨਹੀਂ ਕਿਉਂ ਮੇਰੀ ਇਹ ਨੇਚਰ ਇੱਦਾਂ ਦੀ ਬਣ ਗਈ ਸੀ। ਮੈਂ ਵੈਸੇ ਆਪਣੇ ਸੈਂਟਰ 'ਤੇ ਵੀ ਨਾ, ਕਿਉਂਕਿ ਮੈਂ ਹਮੇਸ਼ਾ ਹੀ ਪਹਿਲਾ ਬੰਦਾ ਸੀਗਾ, ਲੜਕਾ ਸੀਗਾ, ਮਤਲਬ ਕਿ ਮੈਂ ਮੇਰੀ ਲਾਈਫ ਵੀ ਇਸ ਤਰ੍ਹਾਂ ਦੀ ਰਹੀ ਹੈ। ਤਾਂ ਹਮੇਸ਼ਾ ਮੈਨੂੰ ਇਹੀ ਹੁੰਦਾ ਸੀਗਾ, ਬਿਕਮਿੰਗ ਪਾਰਟ ਆਫ ਦਾ ਸਲਿਊਸ਼ਨ। ਪ੍ਰੋਬਲਮ ਨਹੀਂ ਦੇਖੋ, ਕਿਉਂਕਿ ਮੈਂ ਦੇਖਿਆ ਹੈ ਕ੍ਰਾਈਸਿਸ ਹੀ ਹੁੰਦਾ ਹੈ, ਜਦੋਂ ਕ੍ਰਾਈਸਿਸ ਉਦੋਂ ਹੀ ਤੁਹਾਨੂੰ ਅਪਰਚੁਨਿਟੀ ਹੁੰਦੀ ਹੈ ਆਪਣੇ ਆਪ ਦਾ ਦਿਖਾਉਣ ਦੀ। ਮੈਨੂੰ ਇੱਦਾਂ ਲੱਗਦਾ ਸੀਗਾ ਅਗਰ ਮੈਂ ਵੀ ਲੋਕਾਂ ਦੀ ਤਰ੍ਹਾਂ ਹੋਏਗਾ ਤਾਂ ਉਹਨਾਂ 'ਚ ਮੇਰੇ 'ਚ ਫਰਕ ਕਿਆ ਹੈ, ਤਾਂ ਮੈਨੂੰ ਉਹਨਾਂ ਲੋਕਾਂ ਨਾਲ ਚੰਗੀ ਤਰ੍ਹਾਂ ਬਰਤੇਵ ਕਰਨਾ ਹੈ, ਮੈਨੂੰ ਉਹਨਾਂ ਨੂੰ ਦੱਸਣਾ ਹੈ ਕਿ ਸ਼ਾਂਤ ਰਹੋ, ਪਰਮਾਤਮਾ 'ਚ ਭਰੋਸਾ ਰੱਖੋ। ਤਾਂ ਇਸ ਤਰ੍ਹਾਂ ਦੀ ਮੇਰੀ ਨੇਚਰ ਸੀ, ਤਾਂ ਇਸ ਤਰ੍ਹਾਂ ਹੀ ਮੈਂ ਲੋਕਾਂ ਨਾਲ ਗੱਲਾਂ ਕਰਦੇ ਸੀ। ਅੱਛਾ, ਤੁਸੀਂ ਉਹਨਾਂ ਨੂੰ ਵਿੱਚ ਵਿੱਚ ਇਹ ਯਾਦ ਦਿਲਾਉਂਦੇ ਰਹੇ ਵੀ ਤੁਸੀਂ ਸ਼ਾਂਤ ਰਹੋ ਅਤੇ ਰੱਬ 'ਤੇ ਭਰੋਸਾ ਰੱਖੋ, ਰੱਬ ਦਾ ਭਰੋਸਾ, ਸਭ ਅਸੀਂ ਸਭ ਇਕੱਠੇ ਜਾਵਾਂਗੇ। ਤਾਂ ਮੈਂ ਇਸ ਤਰ੍ਹਾਂ ਦੀ ਉਹਨਾਂ ਨਾਲ ਲੋਕਾਂ ਨਾਲ ਗੱਲ ਕਰਦਾ ਰਹਿੰਦਾ ਸੀ। ਫਿਰ ਤਾਂ ਵੀ ਜਦ ਦੂਜਾ ਪਲੇਨ ਦੀ ਗੱਲ ਆਈ ਨਾ, ਮੈਂ ਕਿਹਾ ਸ਼ਟ ਅਪ, ਤਾਂ ਕਿ ਨਾ ਪੈਨਿਕ ਨਹੀਂ ਆਏ। ਲੇਕਿਨ ਕਿਆ ਹੋਇਆ ਕਿ ਦੂਜਾ ਪਲੇਨ, ਦੂਜਾ ਮਤਲਬ ਕਿ ਟਾਵਰ, ਉਹ ਗਿਰਨਾ ਸ਼ੁਰੂ ਹੋ ਗਿਆ। ਤਾਂ ਜਿੰਨੀ ਦੇਰ ਤੱਕ ਉਹ ਟਾਵਰ ਗਿਰਦਾ ਰਿਹਾ, ਸਾਡਾ ਟਾਵਰ ਬਹੁਤ ਬੁਰੀ ਤਰ੍ਹਾਂ ਸ਼ੇਕ ਹੋ ਰਿਹਾ ਸੀਗਾ, ਇਤਨਾ ਸ਼ੇਕ ਜੈਸੇ ਜ਼ਮੀਨ ਨੀਚੇ ਹਿੱਲ ਰਹੀ ਹੈ, ਵਾਲ ਤੋਂ ਪਲਾਸਟਰ ਗਿਰ ਰਿਹਾ, ਛੱਤ ਤੋਂ ਪਲਾਸਟਰ ਗਿਰ ਰਿਹਾ, ਪਾਈਪ ਲਾਈਨ ਇੱਕ ਦੂਸਰੇ ਨਾਲ ਟਕਰਾ ਰਹੀ ਹੈ। ਤਾਂ ਇਸ ਤਰ੍ਹਾਂ ਭਿਆਨਕ ਸ਼ੇਕ ਨਾ ਉਸ ਤਰ੍ਹਾਂ ਅਸੀਂ ਦੇਖਿਆ। ਮੈਨੂੰ ਲੱਗਦਾ ਸੀਗਾ ਦੂਜੇ ਲੋਕ ਇਤਨੇ ਪਰੇਸ਼ਾਨ ਸੀਗੇ, ਤਾਂ ਮੇਰਾ ਤਾਂ ਧਿਆਨ ਉਹਨਾਂ ਤਰ੍ਹਾਂ ਸੀਗਾ। ਇਹੀ ਤਾਂ ਵੰਡਰਫੁਲ ਗੱਲ ਹੋਈ, ਕਿਉਂਕਿ ਕਿਆ ਹੋਇਆ ਕਿ ਮੈਂ ਜਦ ਨੀਚੇ ਉਤਰ ਕੇ ਆਇਆ ਨਾ, ਤਾਂ ਮੈਂ ਤੁਹਾਨੂੰ ਦਿਖਾਉਣਾ ਕਿ ਕਿਆ ਹੋਇਆ ਦੋ ਤਿੰਨ ਮਿੰਟ ਹੈ ਕਿ ਹੋਇਆ ਕਿਆ ਐਕਚੁਅਲ। ਤਾਂ ਅਸੀਂ ਜਦ ਉਹ ਦੂਜਾ ਟਾਵਰ ਜਦ ਗਿਰ ਗਿਆ, ਤਾਂ ਸਾਨੂੰ ਦੱਸਿਆ ਗਿਆ ਕਿ ਤੁਸੀਂ ਦੂਸਰੇ ਸੀੜੀਆਂ ਜਾਣਾ ਹੈਗਾ। ਤਾਂ ਕਾਰਨ ਇਹ ਸੀਗਾ ਕਿ ਜੋ ਡਿਬਰੀਸ ਹੁੰਦੀ ਹੈ ਨਾ, ਮਲਵਾ ਹੁੰਦਾ ਹੈਗਾ, ਉਹ ਉਹਦੇ ਕਾਰਨ ਸਾਡਾ ਟਾਵਰ ਜਿਹੜਾ ਹੈ ਨਾ, ਜਿਹੜੀ ਸੀੜੀਆਂ ਸੀਗੀਆਂ ਉਹ ਬਲੋਕ ਹੋ ਗਿਆ। ਅੱਛਾ, ਤਾਂ ਇਸ ਕਾਰਨ ਸੇ ਸਾਨੂੰ ਦੂਜੀ ਸੀੜੀਆਂ ਜਾਣਾ ਪਿਆ। ਫਿਰ ਥੋੜੇ ਸਮੇਂ ਦੇ ਬਾਅਦ ਪਾਣੀ ਆਉਣਾ ਸ਼ੁਰੂ ਹੋ ਗਿਆ ਸੀੜੀਆਂ ਵਿੱਚ, ਕਿਉਂਕਿ ਜੋ ਪਾਈਪ ਲਾਈਨ ਸੀਗੇ ਨਾ ਉਹ ਟੁੱਟ ਗਈਆਂ। ਇੰਨਾ ਤੇਜ਼ੀ ਨਾਲ ਪਾਣੀ ਨੀਚੇ ਆ ਰਿਹਾ ਸੀਗਾ ਕਿ ਅਗਰ ਅਸੀਂ ਉਹਨੂੰ ਰੇਲਿੰਗ ਨੂੰ ਨਹੀਂ ਪਕੜੀ ਨਾ ਹੈਂਡ ਰੇਲ, ਅਸੀਂ ਵੀ ਨੀਚੇ ਬਹਿ ਜਾਏਂਗੇ। ਤਾਂ ਥੋੜੇ ਸਮੇਂ ਕੇ ਬਾਅਦ ਸਾਡੀ ਸੀੜੀ ਉਹ ਵੀ ਟੁੱਟ ਗਈ ਇੱਥੋਂ ਥੱਲੇ। ਅੱਛਾ, ਹਾਂ, ਤਾਂ ਸਾਨੂੰ ਉਹ ਵੀ ਸੀੜੀ ਚੇਂਜ ਕਰਕੇ ਥਰਡ ਤੀਸਰੀ ਵਾਲੀ ਜੋ ਲਾਸਟ ਵਾਲੀ ਸੀ ਉਹਦੇ ਵਿੱਚ ਜਾਣਾ ਪਿਆ। ਤੇ ਉਦੋਂ ਜਦ ਪਾਣੀ ਵੀ ਆ ਗਿਆ, ਇੱਕ ਪਾਸੇ ਮਲਬਾ ਸੀ ਇੱਕ ਪਾਸੇ ਪਾਣੀ ਆ ਗਿਆ, ਉਦੋਂ ਵੀ ਤੁਸੀਂ ਵਿਚਲਿਤ ਨਹੀਂ ਹੋਏ ਬਿਲਕੁਲ? ਮੈਨੂੰ ਤਾਂ ਇਹੀ ਸੀਗਾ ਕਿ ਮੈਂ ਲੋਕਾਂ ਦਾ ਕਿੱਦਾਂ, ਮੈਂ ਉਹਨਾਂ ਦੀ ਸੋਚੀ ਜਾ ਰਿਹਾ ਸੀਗਾ ਮੈਂ। ਤਾਂ ਫਿਰ ਮੈਂ ਜਦ ਅਸੀਂ ਬਿਲਕੁਲ ਅੰਧੇਰੇ 'ਚ ਸਾਨੂੰ ਕਾਰੀਡੋਰ ਜਾਣਾ, ਇੰਨਾ ਅੰਧੇਰਾ ਸੀਗਾ, ਮੈਂ ਪਹਿਲੇ ਕਦੀ ਲਾਈਫ 'ਚ ਨਹੀਂ ਦੇਖਿਆ ਸੀਗਾ ਇੰਨਾ ਅੰਧੇਰਾ। ਅਸੀਂ ਦੀਵਾਰ ਦਾ ਸਹਾਰਾ ਲੈ ਕੇ ਚੱਲ ਰਹੇ ਹਾਂ, ਪਾਣੀ ਸਾਡੇ ਉੱਪਰ ਗਿਰ ਰਿਹਾ, ਪਾਣੀ ਸਾਡੇ ਨੀਚੇ ਵੀ ਹੈਗਾ, ਔਰ ਕਦੀ ਕਦੀ ਨਾ ਕੋਈ ਆਪਣੀ
ਬੈਟ ਨਾ ਆਪਣੀ ਜੋ ਫਲੈਸ਼ ਲਾਈਟ ਹੁੰਦੀ ਹੈ ਉਹਨਾਂ ਨੂੰ ਔਨ ਕਰਦੇ ਸੀ, ਸਾਰੀ ਵਾਇਰਸ ਵੀ ਸਾਡੇ ਸਿਰ 'ਤੇ ਮੰਡਰਾ ਰਹੀਆਂ ਸੀਗਾ, ਫਿਰ ਇੱਕਦਮ ਅਸੀਂ ਝੁੱਕ ਜਾਂਦੇ ਸੀਗੇ। ਤੋ ਝੁੱਕਦੇ ਝੁੱਕਦੇ ਅਸੀਂ ਵਾਲ ਦਾ ਸਹਾਰਾ ਨਿਕਲੇ ਨਾ, ਫਿਰ ਤੀਜੀ ਸੀੜੀ 'ਚ ਗਏ, ਉੱਥੇ ਗਾ ਫਟਾਫਟ ਅਸੀਂ ਨੀਚੇ ਆ ਗਏ ਔਰ ਸਾਨੂੰ ਗਏ ਹੋਏ ਸਿਰਫ 4-5 ਮਿੰਟ ਹੀ ਹੋਏ ਸੀਗੇ, ਤੋ ਥੱਲੇ ਜ਼ਮੀਨ ਜੈਸੇ ਹਿੱਲਣ ਲੱਗੀ, ਤਾਂ ਅਸੀਂ ਪਿੱਛੇ ਵੜ ਕੇ ਦੇਖਿਆ ਮੁੜ ਕੇ ਕਿ ਦੇਖਿਆ ਸਾਡਾ ਟਾਵਰ ਵੀ ਗਿਰ ਰਿਹਾ, ਅਸੀਂ ਭੱਜੇ ਉੱਥੋਂ। ਤੋ ਭੱਜ ਕੇ ਮੇਰੇ ਨਾਲ ਕਈ ਲੋਕ ਸੀਗੇ, ਕਿੰਨੇ ਕੁ ਲੋਕ ਹੋਣਗੇ? ਤਾਂ ਮੇਰੇ ਨਾਲ ਵੈਸੇ 10-15 ਸੀਗੇ, ਲੇਕਿਨ ਬਾਕੀ ਲੋਕ ਨਾ ਜਦ ਟਾਵਰ ਤੋਂ ਬਾਹਰ ਨਿਕਲ ਗਏ ਨਾ, ਫਿਰ ਉਹ ਆਪਣੇ ਆਪਣੇ ਘਰ ਚਲੇ ਗਏ, ਲੇਕਿਨ 4-5 ਮੇਰੇ ਸਾਲ ਸੀਗੇ, ਉਹ ਤਾਂ ਛੱਡ ਹੀ ਨਹੀਂ ਰਹੇ ਸੀ। ਉਹ ਕਹਿੰਦੇ ਜਦੋਂ ਤੱਕ ਨਾ ਅਸੀਂ ਬਿਲਕੁਲ ਸੇਫ ਜਗ੍ਹਾ 'ਤੇ ਨਹੀਂ ਪਹੁੰਚ ਜਾਂਦੇ ਨਾ, ਅਤੇ ਅਸੀਂ ਤੁਹਾਡੇ ਨਾਲ ਹੀ ਰਵਾਂਗੇ। ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਸਾਡਾ ਮੈਡੀਟੇਸ਼ਨ ਸੈਂਟਰ ਹੈ ਐਮਪਾਇਰ ਸਟੇਟ ਬਿਲਡਿੰਗ ਦੇ ਕੋਲ, 31st Street, 31st and 32nd Street, 5th Avenue 'ਤੇ ਸਾਡਾ ਹੈਗਾ ਸੈਂਟਰ। ਤਾਂ ਮੈਂ ਉਹਨਾਂ ਨੂੰ ਉੱਥੇ ਲੈ ਕੇ ਆਇਆ ਅਤੇ ਉਹਨਾਂ ਨੂੰ ਖਾਣਾ ਵਾਣਾ ਖਿਲਾਇਆ, ਉਹਨਾਂ ਨੇ ਘਰ ਫੋਨ ਵਗੈਰਾ ਕੀਤਾ ਔਰ ਫਿਰ ਮੈਡੀਟੇਸ਼ਨ ਵੀ ਕੀਤਾ। ਫਿਰ ਰਾਤੀਂ ਜਦ ਨਾ ਟ੍ਰੇਨ ਵਗੈਰਾ ਚੱਲਣ ਲੱਗੀਆਂ, ਅਸੀਂ ਵੀ ਘਰ ਆ ਗਏ। ਔਰ ਮੇਰੇ ਨਾਲ ਵੰਡਰਫੁਲ ਗੱਲ ਕਿਆ ਹੋਈ, ਤੁਸੀਂ ਤਾਂ ਕਹਿੰਦੇ ਹੋ ਨਾ ਡਰ ਦੀ ਗੱਲ ਹੈ, ਮੈਂ ਘਰ ਆਇਆ, ਸਨਾਨ ਕੀਤਾ, ਖਾਣਾ ਖਾਇਆ, ਮੈਂ ਤਾਂ ਸੋ ਗਿਆ। ਤੋ ਲੇਕਿਨ ਅਗਲੇ ਦਿਨ ਮੈਨੂੰ ਬਹੁਤ ਸੇ ਇੰਟਰਵਿਊ ਆਉਣੇ ਲੱਗੇ, ਬਹੁਤ ਲੋਕ ਮੇਰੇ ਕੋਲ ਕਾਲ ਕਰਨੇ ਲੱਗੇ, ਵਿਦੇਸ਼ ਤੋਂ ਵੀ ਕਾਲ ਆ ਰਹੇ ਸੀਗੇ, ਉੱਥੇ ਵੀ ਆਪਣੇ ਅਮੈਰੀਕਾ 'ਚ ਵੀ ਟੈਲੀਵਿਜ਼ਨ ਵਾਲੇ, ਨਿਊਜ਼ ਪੇਪਰ ਵਾਲੇ। ਤਾਂ ਮੇਰੇ ਕੋਲ ਇੱਕ ਹੀ ਚੀਜ਼ ਉਹ ਪੁੱਛਦੇ ਸੀਗੇ, ਡਰ ਵਾਲੀ, ਕਿ ਤੁਸੀਂ ਦੱਸੋ ਤਾਂ ਸਹੀ। ਇੱਕ ਤਾਂ ਉਹਦੇ ਬੁੱਧੀ 'ਚ ਇੱਕ ਉਹਨੇ ਕੁਐਸਚਨ ਕਰਦੇ ਸੀ, ਤੁਹਾਨੂੰ ਗੁੱਸਾ ਕਿੰਨਾ ਆ ਰਿਹਾ ਹੈਗਾ, ਹੈ ਨਾ, ਰਿਵੈਂਜ ਲੈਣ ਦੀ ਫੀਲਿੰਗ ਆਉਂਦੀ ਹੈ। ਤਾਂ ਮੈਨੂੰ ਅੰਦਰ ਤੋਂ ਅੰਦਰ ਸੀਗਾ ਕਿ ਇਹ ਰਿਵੈਂਜ ਦਾ ਸਾਈਕਲ ਹੈ ਨਾ, ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਉਹਨਾਂ ਨੇ ਕੀਤਾ, ਕੱਲ੍ਹ ਅਸੀਂ ਰਿਵੈਂਜ ਲੈਵਾਂਗੇ, ਕੱਲ੍ਹ ਫਿਰ ਉਹ ਰਿਵੈਂਜ ਲੈਂਗੇ, ਕੋਈ ਅੰਤ ਨਹੀਂ ਹੈ। ਰਾਮ ਪ੍ਰਕਾਸ਼ ਜੀ, ਤੁਸੀਂ ਸਾਡੇ ਨਾਲ ਜਿਹੜਾ ਆਪਣੇ ਅਨੁਭਵ ਸ਼ੇਅਰ ਕੀਤੇ ਨੇ, ਸਾਨੂੰ ਬੜਾ ਚੰਗਾ ਲੱਗਾ, ਕਿਉਂਕਿ ਇਹ ਮੌਤ ਨੂੰ ਹਰਾਉਣ ਵਾਲੀ ਗੱਲ ਹੈ, ਮੌਤ ਦੇ ਸ਼ਿਕੰਜੇ ਦੇ ਵਿੱਚੋਂ ਬਾਹਰ ਆਉਣ ਵਾਲੀ ਗੱਲ ਹੈ। ਤੁਸੀਂ ਜਦ ਐਕਸਪੀਰੀਅੰਸ ਸੁਣਾ ਰਹੇ ਸੀ, ਮੈਨੂੰ ਵੀ ਇੰਝ ਲੱਗ ਰਿਹਾ ਸੀ, ਮੈਂ ਵੀ ਤੁਹਾਡੇ ਪਿੱਛੇ ਪਿੱਛੇ ਤੁਹਾਡੀ ਬਾਂਹ ਫੜ ਕੇ ਉੱਥੋਂ ਬਾਹਰ ਨਿਕਲ ਰਿਹਾ ਹੈਗਾ, ਅਤੇ ਇਹ ਬੜੀ ਹੈਰਾਨੀਜਨਕ ਵੀ ਹੈ ਅਤੇ ਬੜੀ ਖੁਸ਼ੀ ਦੀ ਵੀ ਗੱਲ ਹੈ ਵੀ ਤੁਸੀਂ ਆਪਾ ਨਹੀਂ ਖੋਇਆ, ਤੁਸੀਂ ਕਾਬੂ ਆਪਣੇ ਆਪ 'ਤੇ ਪੂਰਾ ਰੱਖਿਆ ਅਤੇ ਇੰਨੇ ਲੋਕਾਂ ਦੀ ਤੁਸੀਂ ਜਾਨ ਬਚਾਈ, ਉਹਨਾਂ ਦੀਆਂ ਦੁਆਵਾਂ ਲਈਆਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਰਾਮ ਪ੍ਰਕਾਸ਼ ਜੀ। ਥੈਂਕ ਯੂ, ਓਮ ਸ਼ਾਂਤੀ, ਓਮ ਸ਼ਾਂਤੀ। ਅਤੇ ਦਰਸ਼ਕੋ, ਇਹ ਸਨ ਸਾਡੇ ਨਾਲ ਰਾਮ ਪ੍ਰਕਾਸ਼ ਜੀ। ਅਜੇ ਇਹ ਸਾਡਾ ਗੱਲਬਾਤ ਦਾ ਸਿਲਸਿਲਾ ਅੱਗੇ ਜਾਰੀ ਰਹੇਗਾ, ਕਿਉਂਕਿ ਇਹਨਾਂ ਦੇ ਵਿਅਕਤਿਤਵ ਦੀਆਂ ਅਜੇ ਕਈ ਪਰਤਾਂ ਹਨ ਜਿਹੜੀਆਂ ਖੁੱਲ੍ਹਣ ਵਾਲੀਆਂ ਹਨ। ਅਸੀਂ ਜਾਰੀ ਰੱਖਾਂਗੇ ਅਗਲੇ ਐਪੀਸੋਡ ਵਿੱਚ, ਉਦੋਂ ਤੱਕ ਓਮ ਸ਼ਾਂਤੀ। ਆਪਣੇ ਸੁਝਾਅ ਦੇਣ ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਗੋਲਡੀਵੁੱਡ ਸਟੂਡੀਓ, ਸ਼ਾਂਤੀਵਨ, ਮੋਬਾਈਲ ਨੰਬਰ 8094994387, ਈਮੇਲ punjabi.gws@gmail.com।